You are listening to The Harchinder Gill Show, Rams Punjabi, only on 1350 AM. जी दोस्तों 1350 AM ते समा इस वेले 3:20 ते हरजिंदर गिल शो दे नाल तुसीं जुड़े हुए हो। साडा थोड़ा साथ 2 बजे लैके 5 बजे तक हुंदा है। सो जिवें थोड़ी देर पहला आपां गल कीती सी कि सरबजीत चीमा होरां दे नाल असीं इक खास गलबात करन जा रहे हैं, नाल दी नाल उन्हां दे बेटे गुरवर चीमा होरी भी साडे नाल जॉइन करनगे। उन्हां दा नवां गीत जिहड़ा नवां कह लईए जां थोड़ा जिहा उहनूं पॉलिश करके जां चेंज करके थोड़ा रीलोड किया गया इक गीत, उहदे बारे च आपां गलबात करनी है। पर सरबजीत चीमा होरी साडे नाल इस वेले जुड़ चुके हैं। जी दोस्तों 3:21 ते सरबजीत चीमा होरी इस वेले रंगले पंजाब की गल करते हुए साडे नाल जुड़ चुके हैं वैनकूवर तो। चीमा साहब बहुत बहुत स्वागत है वड्डे भाजी, बहुत बहुत जी आयां नूं जी साडे प्रोग्राम दे विच। हरजिंदर जी बहुत बहुत धन्यवाद जी, तुहानूं तुहाडी समुची टीम नूं और तुहाडे सारे श्रोतियां नूं प्यार भरी सति श्री अकाल जी, बहुत धन्यवाद। सति श्री अकाल जी। सो जिहड़े आपां गल कर रहे सी कि जदों गीतां दा सिलसिला चलदा है तां बहुत सारे गीत ने तुहाडे जिन्हां दी कह लईए कि लोकां दीआं जुबान दे उप्पर चढ़े हुए बोल ने, तो उन्होंने विचों ही एक गीत जिहड़ा एक तरीके दे नाल उहनूं दुबारा लॉन्च किया गया, आपां उहदी भी गल करनी है। पर उस तों पहलां जदों पहली वारी गीत उह गाया गया सी, थोड़ा जिहा उस गीत दी उस वेले दी कोई याद सांझी करनी चाहो तो किहड़ा गीत है जिहदी आपां गल करनी है जिक्र करिए। इस जिहड़ा गीत अपना रिलीज होया हुण रंग, इहदी ही आपां गल करदे। जदों इह गीत पहलां भी बनिया सीगा उदों भी इह जिहदा कह लो भी कोई चीज ना जी मालिक दी मेहर हुंदी है, कोई चीज आपां कहिंदे आसमानों उतरी है। हां जी उदों भी इदां दा ही इहदे नाल हैपन होया सीगा। सानूं ਜਦੋਂ ਅਸੀਂ ਇੰਗਲੈਂਡ ਇਸ ਐਲਬਮ ਦੀ ਰਿਕਾਰਡਿੰਗ ਕਰਨ ਗਏ ਤਾਂ ਸਾਡੀ ਲਿਸਟ ਵਿੱਚ ਹੈ ਨਹੀਂ ਸੀ ਇਹ ਗਾਣਾ। ਅੱਛਾ। ਤੇ ਉੱਥੇ ਜਿੱਦਣ ਮੈਂ ਲਾਸਟ ਡੇ ਵਾਪਸ ਫਲਾਈਟ ਲੈਣੀ ਸੀ ਇੰਡੀਆ ਨੂੰ, ਤੇ ਉੱਦਣ ਸਾਡਾ ਗਾਣਾ ਘੱਟਦਾ ਸੀ ਤਾਂ ਇਹ ਯਕਦਮ ਸਾਡੇ ਮਦਰ ਬੋਲੀ ਗਾਉਂਦੇ ਹੁੰਦੇ ਸੀ ਤੇਰੇ ਵਿਸ਼ੂਆ ਲੜਿਆ ਨੀ ਰੰਗ ਰੀ ਦੀ। ਅੱਛਾ। ਹਾਂਜੀ ਉਹ ਕੰਪੋਜੀਸ਼ਨ ਮੇਰੇ ਦਿਮਾਗ 'ਚ ਲੜੀ ਰਹਿੰਦੀ ਸੀ ਤਾਂ ਇਹਦੇ ਤੋਂ ਮੈਂ ਇੱਕ ਵੈਸੇ ਹੀ ਇੱਕ ਲਾਈਨ ਬਣਾਏ ਸੀ ਉਹ ਤੋਂ ਕੱਢ ਕੇ ਤੇਰੇ ਲੱਕ ਦਾ ਹੁਲਾਰਾ ਰੰਗ ਰਾਰਾ ਰੀਲੀ ਰਾਰਾ, ਤੇ ਮੈਨੂੰ ਬੜੀ ਹਲਕੀ ਲੱਗਦੀ ਸੀ। ਰੋਮਾਂਟਿਕ ਬੀਟ ਗੀਤ ਹੈ ਉਹ ਕਹਿੰਦੇ ਭਾਜੀ ਵੀ ਇਹ ਜ਼ਬਰਦਸਤ ਬਣ ਸਕਦੀ ਗੱਲ, ਤੁਸੀਂ ਮਾਈਕ ਤੇ ਜਾਓ। ਤੇ ਉਹ ਜਦੋਂ ਅਸੀਂ ਉਦਾਂ ਇੱਕ ਲੂਪ ਲਗਾ ਕੇ ਮਾਈਕ ਤੇ ਉਹਨੇ ਗਾਇਆ ਤੇ ਉਹ ਗੀਤ ਬੜਾ ਉੱਠੇ ਕੰਪੋਜੀਸ਼ਨ, ਤੇ ਉਹ ਕਹਿੰਦੇ ਲਾਈਨ ਵੀ ਬੜੀ ਕੈਚੀ ਇਹਨੂੰ ਪੂਰਾ ਕਰ ਲਓ ਜੀ। ਉਹ ਰਾਤ ਨੂੰ ਮੈਂ ਇਹਦੇ ਲਿਰਿਕਸ ਪੂਰੇ ਕਰਕੇ ਤਾਂ ਸਵੇਰੇ ਡੱਬ ਕਰਕੇ ਮੈਂ ਫਲਾਈਟ ਲੈ ਕੇ ਇੰਡੀਆ ਚੜ ਗਿਆ ਜੀ। ਅੱਛਾ। ਉਹ ਫਿਰ ਇਹਦਾ ਮਿਊਜ਼ਿਕ ਮੇਰੇ ਤੋਂ ਬਾਅਦ 'ਚ ਤਿਆਰ ਹੋਇਆ, ਜਦੋਂ ਇਹਦਾ ਮਿਊਜ਼ਿਕ ਬਣਿਆ ਫਿਰ ਵੀਡੀਓ ਬਣਿਆ, ਤੇ ਫਿਰ ਜੋ ਇਹਦੀ ਹਿਸਟਰੀ ਹੈ ਜੀ ਆਪਣੇ ਸਾਹਮਣੇ ਹੀ ਆ। ਤੇ ਅਸੀਂ ਫਿਰ ਇਹਨੂੰ ਹੁਣ ਦੁਬਾਰਾ 18 ਸਾਲ ਹੋ ਗਿਆ ਸੀ, ਅਸੀਂ ਕਿਹਾ ਵੀ ਇਹਨੂੰ ਚਲੋ ਇਹਦਾ ਰੀਮੇਕ ਇਹ ਪੰਜਾਬ ਦੇ ਵਿੱਚ ਹਰ ਬੰਦੇ ਦੀ ਜ਼ਬਾਨ 'ਤੇ ਹੈ ਔਰ ਦੁਨੀਆਂ ਭਰ ਦੇ ਵਿੱਚ ਮੇਰਾ ਖਿਆਲ ਪਾਕਿਸਤਾਨ ਤੱਕ ਵੀ ਇਹਦੇ ਸ਼੍ਰੀਲੰਕਾ ਦੇ ਲੋਕਾਂ 'ਚ ਬੰਗਲਾਦੇਸ਼ ਵੀ ਆਊਟ ਆਫ ਇੰਡੀਆ ਵੀ ਇਹ ਗੀਤ ਬਹੁਤ ਪ੍ਰਸਿੱਧ ਆ ਜੀ। ਜੀ ਜੀ। ਸੋ ਇਹਦੀ ਕੰਪੋਜੀਸ਼ਨ ਇਹਦਾ ਮਿਊਜ਼ਿਕ ਜਿਹੜਾ ਵਾਕਈ ਇਹ ਤਾਂ ਵਿਆਹਾਂ 'ਚ ਜਾਂ ਹੋਰ ਫੰਕਸ਼ਨਸ ਦੇ ਵਿੱਚ ਪਾਰਟੀਜ਼ ਦੇ ਵਿੱਚ ਵੱਜਣ ਦੇ ਲਈ ਆਪ ਮੁਹਾਰੇ ਲੋਕ ਜਿਹੜੇ ਥਿਰਕਦੇ ਆ ਉਹਨਾਂ ਦੇ ਪੈਰ। ਜੀ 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 ਰਾਈਟ। ਅੱਛਾ ਇਹਦੇ ਵਿੱਚ ਸੋਚਿਆ ਵੀ ਇਹਨੂੰ ਦੁਬਾਰਾ ਉਸੇ ਟਾਈਮ ਦੇ ਵਿੱਚ ਵੀ ਇਹਨੂੰ ਅਸੀਂ ਦੁਬਾਰਾ ਮਤਲਬ ਰੀਫਰੈਸ਼ ਕਰਕੇ ਨਵਾਂ ਆਪਾਂ ਦਾ ਯੂਥ ਦੇ ਵਿੱਚ ਵੀ ਲੈ ਕੇ ਆਈਏ, ਤੇ ਸਾਡਾ ਮੇਨ ਮਕਸਦ ਇਹ ਸੀ ਜੋ ਕਿ ਸਾਡਾ ਇਹ ਵੀ ਜਿਹੜਾ ਐਕਸਪੀਰੀਅੰਸ ਹੈ ਜੀ ਐਕਸਪੈਰੀਮੈਂਟ ਜਿਹੜਾ ਇਹ ਪਾਸ ਹੋਇਆ। ਅੱਛਾ ਉਸ ਵੇਲੇ ਕਿਹੜੀ ਕੰਪਨੀ 'ਚ ਰਿਲੀਜ਼ ਕੀਤਾ ਗਿਆ ਸੀਗਾ ਜੀ? ਕਿਹੜੀ ਕੰਟਰੀ 'ਚ ਕੰਪਨੀ ਕਿਹੜੀ ਸੀ, ਬੈਨਰ ਕਿਹੜਾ ਸੀਗਾ? ਹਾਂ ਉਦੋਂ ਵੀ ਟੀ ਸੀਰੀਜ਼ ਦੇ ਵਿੱਚ ਹੀ ਸੀਗਾ ਜੀ, ਤੇ ਹੁਣ ਵੀ ਇਹ ਟੀ ਸੀਰੀਜ਼ ਦੇ ਵਿੱਚ ਹੀ ਕਰਕੇ ਉਹਨਾਂ ਦੀ ਪ੍ਰੋਪਰਟੀ ਸੀ, ਆਪਾਂ ਉਹਨਾਂ ਨੂੰ ਇਹ ਗਾਣਾ ਦੇ ਚੁੱਕੇ ਸੀਗੇ। ਹਾਂਜੀ ਹੁਣ ਉਹਨਾਂ ਨੇ ਫਿਰ ਉਸ ਕੰਪਨੀ ਦੇ ਅੰਡਰ ਹੀ ਇਹ ਦੁਬਾਰਾ ਗੀਤ ਬਣਿਆ। ਸੋ ਉਹਨਾਂ ਨੇ ਟੀ ਸੀਰੀਜ਼ ਵਾਲਿਆਂ ਨੇ ਤੈਨੂੰ 2-3 ਵਾਰੀ ਮੈਨੂੰ ਲੱਗਦਾ ਬਣਾਤਾ ਜੀ ਫੜ ਕੇ। ਸੋ ਇੱਕ ਵਾਰੀ ਮੈਨੂੰ ਲੱਗਦਾ 2020 ਦੇ ਵਿੱਚ ਵੀ ਮੈਂ ਹੁਣ ਦੇਖ ਰਿਹਾ ਸੀ ਟੀ ਸੀਰੀਜ਼ ਦੇ ਆਪਣਾ ਪੰਜਾਬ ਵਾਲੇ ਚੈਨਲ ਦੇ ਉੱਪਰ ਤਕਰੀਬਨ 17 ਮਿਲੀਅਨ ਵਿਊ ਉਸ ਵੇਲੇ ਦੇ ਵੀ ਹੋਏ ਆ ਜੀ ਇਹਦੇ, ਤੇ ਜਿਹੜਾ ਹੋਣ ਵਾਲਾ ਉਹ ਲਿਰੀਕਲ ਹੈ ਜੀ। ਹਾਂਜੀ ਹਾਂਜੀ ਲਿਰੀਕਲ ਵੀਡੀਓ ਟ੍ਰੈਂਡ ਆ ਗਿਆ, ਉਹ ਲਿਰੀਕਲ ਵੀਡੀਓ ਆ। ਬਿਲਕੁਲ ਜੀ ਬਿਲਕੁਲ। ਸੋ ਅੱਛਾ ਮੈਂ ਪਹਿਲਾਂ ਪੁਰਾਣੇ ਗੀਤ ਦੇ ਥੋੜੇ ਜਿਹਾ ਬੋਲ ਸਾਂਝੇ ਕਰੀਏ ਕਿ ਨਵੇਂ ਦੇ ਹੀ ਕਰੀਏ ਹੁਣ ਪਹਿਲਾਂ? ਜਿੱਦਾਂ ਸਾਨੂੰ ਦਿਲ ਕਰ। ਅੱਛਾ ਕੋਈ ਫਰਕ ਦੋਨਾਂ ਦੇ ਵਿੱਚ ਕੰਪੋਜੀਸ਼ਨ 'ਚ ਜਾਂ ਹੋਣ ਵਾਲੇ 'ਚ? ਜਾਂ ਅੱਛਾ ਜੇ ਵੀਡੀਓ ਦੀ ਗੱਲ ਕਰਨੀ ਹੋਵੇ ਤਾਂ ਉਸ ਵੇਲੇ ਵੀ ਵੀਡੀਓ ਜਿਸ ਤਰ੍ਹਾਂ ਦੀ ਪੂਰੇ ਕਲਰਫੁੱਲ ਇੱਕ ਵੀਡੀਓ ਸੀ ਔਰ ਬੜੀ ਇੱਕ ਮਸਤੀ ਵਾਲੀ ਬੜਾ ਫਨ ਕ੍ਰੀਏਟ ਕਰਦੀ ਹੋਈ ਔਰ ਜਿਹੜੀ ਤੁਹਾਡੀ ਉਹਦੇ ਵਿੱਚ ਜਿਹੜੀ ਕੋਰੀਓਗ੍ਰਾਫੀ ਦੀ ਗੱਲ ਕਰ ਲਈਏ ਜਾਂ ਉਹਦੀ ਵੀਡੀਓਗ੍ਰਾਫੀ ਦੀ ਗੱਲ ਕਰੀਏ, ਉਹਨੂੰ ਜਿਸ ਤਰੀਕੇ ਦੇ ਨਾਲ ਵੀਡੀਓ ਨੂੰ ਉਸ ਵੇਲੇ ਤਿਆਰ ਕੀਤਾ ਗਿਆ ਸੀ ਉਹ ਉਹੀ ਰੰਗਤ ਥੋੜ੍ਹੀ ਥੋੜ੍ਹੀ ਇਸ ਵਾਰੀ ਵੀ ਦੇਣ ਦੀ ਕੋਸ਼ਿਸ਼ ਕੀਤੀ ਗਈ, ਕੀ ਥੀਮ ਕੀ ਰੱਖਿਆ ਗਿਆ ਸੀਗਾ? ਹਾਂਜੀ ਹਾਂਜੀ ਬਿਲਕੁਲ ਜੀ, ਉਹ ਵੀ ਉਦੋਂ ਬੀਚ ਦਾ ਥੀਮ ਸੀਗਾ ਔਰ ਨਾਲ ਨਾਲ ਸਟੋਰੀ ਸੀਗੀ
ਤੇ ਹੁਣ ਵੀ ਉਹਨੂੰ ਕੋਸ਼ਿਸ਼ ਕੀਤੀ ਗਈ ਆ ਵੀ ਏਦਾਂ ਦਾ ਹੀ ਮਤਲਬ ਪਾਰਟੀ ਸੌਂਗ ਹੈ, ਇਹਦੀ ਕੰਪੋਜੀਸ਼ਨ ਲਿਰਿਕਸ ਇਹਦੇ ਏਦਾਂ ਦੇ ਆ, ਤੇ ਹੁਣ ਵੀ ਇਹਨੂੰ ਬੀਚ ਦੇ ਉੱਪਰ ਹੀ ਗੋਆ ਸ਼ੂਟ ਕੀਤਾ ਗਿਆ। ਔਰ ਉਹ ਵੀ ਉਸ ਟਾਈਮ ਦਾ ਬਹੁਤ ਵਾਹ ਕਮਾਲ ਵੀਡੀਓ ਬਣਿਆ ਸੀਗਾ ਜੀ। ਤੇ ਇਹ ਹੁਣ ਦੇ ਟਾਈਮ ਦਾ ਜਿਵੇਂ ਲਿਰਿਕਸ ਨੇ ਇਹਦੇ ਹੁਣ ਥੋੜੇ ਐਡ ਆਨ ਕੀਤੇ, ਇਹਦੇ ਵਿੱਚ ਕੰਪੋਜੀਸ਼ਨ ਵੀ ਵਿੱਚੋਂ ਚੇਂਜ ਕੀਤੀ ਗਈ ਹੈ, ਔਰ 80% ਦੇ ਲਿਰਿਕਸ ਚੇਂਜ ਨੇ, ਹੁੱਕ ਲਾਈਨਾਂ ਸੇਮ ਨੇ, ਬਾਕੀ ਵਿੱਚੋਂ ਗਾਣਾ 80% ਹੁਣ ਡਿਫਰੈਂਟ ਹੈ। ਤੇ ਹੁਣ ਇਹ ਹੁਣ ਦੇ ਹਿਸਾਬ ਦੇ ਨਾਲ ਪ੍ਰੋਪਰ ਗੀਤ ਜਿਹੜਾ ਲੋਕਾਂ ਦੀ ਕਚਹਿਰੀ ਦੇ ਵਿੱਚ ਇਹ ਲੋਕਾਂ ਨੂੰ ਚੱਚਿਆ ਜੀ। ਸੋ ਥੋੜ੍ਹੇ ਜਿਹਾ ਬੋਲ ਮੈਂ ਪਹਿਲਾਂ ਪੁਰਾਣਾ ਜਿਹੜਾ ਪਹਿਲਾ ਗੀਤ ਸੀ ਉਹਦੇ ਸਾਂਝੇ ਕਰਦੇ ਹਾਂ, ਤੇ ਫਿਰ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਗੁਰਵਰ ਹੋਰੀ ਜਿਹੜੇ ਕਿ ਇਸ ਗੀਤ ਦੇ ਨਾਲ ਇੱਕ ਤਰ੍ਹਾਂ ਦੇ ਨਾਲ ਉਹਨਾਂ ਨੇ ਆਪਣੀ ਜਿਹੜੀ ਸ਼ੁਰੂਆਤ ਵੀ ਕਰਨ ਜਾ ਰਹੇ, ਤੇ ਤੁਸੀਂ ਨਾਲ ਉਸ ਗੀਤ ਜਿੱਥੇ ਉਸ ਡੈਬਿਊ ਦੇ ਵਿੱਚ ਨਾਲ ਜੁੜੇ ਹੋ, ਗੁਰਵਰ ਹੋਰਾਂ ਦੇ ਕੋਲੋਂ ਵੀ ਉਹਨਾਂ ਦਾ ਐਕਸਪੀਰੀਅੰਸ ਪੁੱਛਦੇ ਹਾਂ, ਪਰ ਪਹਿਲਾਂ ਥੋੜ੍ਹਾ ਜਿਹਾ ਜਿਹੜਾ ਪਹਿਲਾ ਗੀਤ ਸੀ ਉਹਦੇ ਬੋਲ ਸਾਂਝੇ ਕਰ ਲਈਏ। ਠੀਕ ਠੀਕ ਜੀ। ਦੋਸਤੋ ਇੱਕ ਵਾਰੀ ਫਿਰ ਸਵਾਗਤ ਕਰ ਰਹੇ ਹਾਂ, ਇਸ ਵੇਲੇ ਸਾਡੀ ਲਾਈਨ ਮਿਲ ਚੁੱਕੀ ਹੈ ਗੁਰਵਰ ਹੋਰਾਂ ਦੇ ਨਾਲ ਵੀ। ਸੋ ਗੁਰਵਰ ਚੀਮਾ ਅਤੇ ਨਾਲ ਦੀ ਨਾਲ ਸਰਬਜੀਤ ਚੀਮਾ ਹੋਰਾਂ ਦੇ ਨਾਲ ਇਸ ਗੀਤ ਦੀ ਜਦੋਂ ਹੁਣ ਰੀਮੇਕ ਦੀ ਗੱਲ ਕਰੀਏ ਤਾਂ ਸੀ ਜਿਹੜਾ ਪਹਿਲਾਂ ਬਣਿਆ ਹੋਇਆ ਸੀ। ਸਰਬਜੀਤ ਭਾਈ ਹੁਣ ਗੁਰਵਰ ਵੀ ਸਾਡੇ ਨਾਲ ਜੁਆਇਨ ਕਰ ਚੁੱਕਿਆ ਫੋਨ ਦੇ ਉੱਪਰ, ਆਪਾਂ ਉਹਦੇ ਨਾਲ ਵੀ ਗੱਲ ਕਰਾਂਗੇ, ਅਤੇ ਪਰ ਪਹਿਲਾਂ ਦੱਸੋ ਥੋੜ੍ਹਾ ਜਿਹਾ ਇਹ ਕਿਵੇਂ ਕਦੋਂ ਫੁਰਨਾ ਫੁਰਿਆ ਕਿ ਗੁਰਵਰ ਨੂੰ ਵੀ ਨਾਲ ਇਸੇ ਗੀਤ ਦੇ ਨਾਲ ਲਾਂਚ ਕਰਨਾ ਇੱਕ ਤਰੀਕੇ ਦੇ ਨਾਲ, ਦੱਸੋ ਥੋੜ੍ਹਾ ਜਿਹਾ ਪਹਿਲਾਂ। ਇਹ ਕੋਈ ਨਾ ਜੀ, ਜਿਵੇਂ ਹਰਿੰਦਰ ਦੀ ਜਦੋਂ ਕੋਈ ਇੱਦਾਂ ਦੀਆਂ ਚੀਜ਼ਾਂ ਬਣਦੀਆਂ ਨਾ, ਸਵਾਬੀ ਬਣਦਾ ਹੁੰਦਾ ਪਲੈਨ, ਤੇ ਇਨਸਾਨ ਬਹੁਤ ਕੁਝ ਕਰਦਾ ਜੀ। ਅਸੀਂ ਪਿੱਛੇ ਦਸੰਬਰ ਦੇ ਵਿੱਚ 2020 ਦਸੰਬਰ ਦੇ ਵਿੱਚ ਮੈਂ ਇੰਡੀਆ ਗਿਆ ਸੀਗਾ ਕਿਸਾਨੀ ਸੰਘਰਸ਼ ਦੇ ਵਿੱਚ, ਵੀ ਚਲੋ ਹਾਜ਼ਰੀ ਲਾ ਕੇ ਆਈਏ, ਸਾਡਾ ਫਰਜ਼ ਬਣਦਾ। ਤੇ ਦੋ ਕੁ ਹਫ਼ਤੇ ਦੇ ਬਾਅਦ ਗੁਰਬਰ ਗਿਆ ਕਿ ਇਹ ਕਹਿੰਦਾ ਡੈਡੀ ਮੇਰਾ ਵੀ ਦਿਲ ਕਰਦਾ ਕਿ ਮੈਂ ਵੀ ਯੋਗਦਾਰ ਪਾਉਣਾ, ਮੈਂ ਵੀ ਇੰਡੀਆ ਆਉਣਾ। ਇਹ ਵੀ ਦੋ ਕੁ ਹਫ਼ਤੇ ਲਈ ਸੋਚ ਕੇ ਗਿਆ ਵੀ ਚਲੋ ਮੈਂ ਹਾਜ਼ਰੀ ਲਾ ਕੇ ਆਵਾਂ। ਉੱਥੇ ਫਿਰ ਲੰਬਾ ਪੈ ਗਿਆ, ਉੱਥੇ ਏਦਾਂ ਦਾ ਮਾਹੌਲ ਹੈ, ਉੱਥੋਂ ਫਿਰ ਦਿਲ ਨਹੀਂ ਕਰਦਾ ਜੀ। ਅਸੀਂ ਵਾਰ ਵਾਰ ਜਾਣ ਨੂੰ ਦਿਲ ਕਰਦਾ, ਉੱਥੇ ਮੈਂ ਵੀ ਦੋ ਤਿੰਨ ਹਫ਼ਤੇ ਸੋਚ ਕੇ ਗਿਆ ਤਾਂ 4.5 ਮਹੀਨੇ ਰਹਿ ਕੇ ਆਇਆ। ਔਰ ਉੱਥੇ ਰਹਿੰਦਿਆਂ ਹੁਣ ਸਾਡਾ ਪ੍ਰੋਫੈਸ਼ਨ ਇਹ ਆ ਵੀ ਬੰਦਾ ਸੋਚਦਾ ਵੀ ਅੱਗੇ ਕੀ ਕਰੀਏ। ਅਸੀਂ ਨਾਲ ਦੀ ਨਾਲ ਪਹਿਲਾਂ ਆਲਰੇਡੀ ਕੰਮ ਗੁਰਵਰ ਦੇ ਸਿੰਗਲ ਟਰੈਕਸ ਦੇ ਉੱਪਰ ਕਰਦੇ ਸੀ, ਠੀਕ ਹੈ, ਜਿਹੜੇ ਹੁਣ ਬਹੁਤ ਜਲਦੀ ਰਿਲੀਜ਼ ਹੋਣਗੇ ਗਾਣੇ ਉਹ ਜੀ। ਉੱਥੇ ਰਹਿੰਦਿਆਂ ਦਿਮਾਗ ਚ ਆ ਗਿਆ ਵੀ ਅਸੀਂ ਪਹਿਲਾਂ ਗੱਲ ਮੇਰੇ ਦਿਮਾਗ ਚ ਘੁੰਮਦੀ ਸੀ ਕਿ ਰੰਗ ਰਾਰਾ ਇਸ ਗਾਣੇ ਦਾ ਰੀਮੇਕ ਬਣਾਵਾਂ ਮੈਂ ਇਕੱਲਾ, ਠੀਕ ਹੈ। ਉਹ ਗੱਲ ਕਰਦੇ ਕਰਦੇ ਗੁਰਵਰ ਨਾਲ ਗੱਲ ਹੋਈ ਕਿ ਆਪਾਂ ਇਹਨੂੰ ਡੂਇਟ ਕਿਉਂ ਨਾ ਬਣਾ ਲਈਏ। ਹਾਂਜੀ ਹਾਂਜੀ। ਤੇ ਫਿਰ ਉੱਥੇ ਇੱਕ ਕੰਪਨੀ ਆ ਉੱਲੂ ਮਰਾਤੀ ਨਾਂ ਦੀ ਕੰਪਨੀ ਆ, ਰੂਪ ਕੁਮਾਰ ਜੀ ਹੈਗੇ ਆ, ਉਹਨਾਂ ਨਾਲ ਗੱਲਬਾਤ ਹੋਈ ਤਾਂ ਉਹ ਕਹਿੰਦੇ ਸਾਨੂੰ ਤੁਸੀਂ ਥੋੜਾ ਟਾਈਮ ਦਿਓ, ਅਸੀਂ ਇਹਦਾ ਕੁਛ ਨਾ ਕੁਛ ਕਰਕੇ ਦੇਖਦੇ ਹਾਂ ਜੀ। ਜੀ ਜੀ। ਉਹ ਡਿਸਕਸ ਹੋਇਆ ਉਹਨਾਂ ਨੇ, ਉਹ ਟਰੈਕ ਅੱਗੇ ਤੁਰਿਆ, ਉਹ ਕਰਦੇ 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 ਮਤਲਬ ਇਸੇ ਤਰ੍ਹਾਂ ਮਤਲਬ ਇਹਦੀ ਸ਼ੁਰੂਆਤ ਹੋਈ ਆ। ਤੇ ਉਹ ਫਿਰ ਓਵਰਆਲ ਸਾਡੀ ਸਾਰੀ ਟੀਮ ਨੂੰ ਗੱਲ ਚੱਚ ਗਈ, ਜਿੱਥੇ ਜਿੱਥੇ ਕੁਛ ਲੱਗਦਾ ਸੀ ਉਹ ਕਰੈਕਸ਼ਨਸ ਹੋਈਆਂ, ਤੇ ਓਵਰਆਲ ਹੀ ਫਿਰ ਗਾਣਾ ਬਣ ਕੇ ਸਾਹਮਣੇ। ਸੋ ਇੱਥੇ ਇਸ ਗੀਤ ਦੇ ਵਿੱਚ ਜਿੱਥੇ ਤੁਸੀਂ ਖੁਦ ਲਿਖਿਆ ਸਰਬਜੀਤ ਚੀਮਾ ਹੋਰਾਂ ਨੇ, ਉੱਥੇ ਨਾਲ ਦੀ ਨਾਲ ਲੂਮਿਨਾਤੀ ਉਹਨਾਂ ਨੇ ਵੀ ਇਹਨੂੰ ਥੋੜਾ ਬਹੁਤਾ ਤੁਸੀਂ ਕਹਿੰਦੇ ਵੀ ਉਹਨਾਂ ਦੇ ਵੀ ਵਿੱਚ ਬੋਲ ਐਡ ਕੀਤੇ ਨੇ ਜਿਹੜੇ ਉਹਨਾਂ ਨੇ ਲਿਖੇ ਨੇ। ਇਹ ਹਾਂਜੀ, ਪਹਿਲਾ ਗਾਣਾ ਮੇਰਾ ਹੀ ਲਿਖਿਆ ਹੋਇਆ ਸੀਗਾ ਜੀ, ਇਹਦੇ ਵਿੱਚ ਹੁਣ ਜਿਹੜੇ ਟੱਪਾ ਪਹਿਲੇ ਵਾਲਾ ਰੱਖਿਆ ਜਾਂ ਹੁੱਕ ਲਾਈਨਸ ਨੇ ਇਹ ਮੇਰੀਆਂ ਨੇ। ਹਾਂਜੀ। ਔਰ ਜਿਹੜਾ ਹੁਣ ਨਵੇਂ ਗੁਰਵਰ ਨੇ ਗਾਏ ਆ ਉਹ ਕੰਪੋਜੀਸ਼ਨ ਵੀ ਡਿਫਰੈਂਟ ਆ, ਨਵੇਂ ਬੋਲ ਆ ਕੁਛ, ਉਹ ਉੱਲੂ ਮਰਾਠੀ ਟੀਮ ਨੇ ਲਿਖੇ। ਅਜੋ ਫਿਰ ਆਪਾਂ ਥੋੜਾ ਜਿਹਾ ਸੁਣਦੇ ਆ ਇਸ ਗੀਤ ਦੇ ਬੋਲ, ਤੇ ਫਿਰ ਆਪਾਂ ਗੁਰਵਰ ਨੂੰ ਆਨ ਏਅਰ ਕਰਦੇ ਆ ਜੀ। ਠੀਕ। ਜੀ ਦੋਸਤੋ, ਲਓ ਜੀ ਹੁਣ ਗੱਲ ਕਰਦੇ ਹਾਂ ਫਿਰ ਗੁਰਵਰ ਚੀਮੇ ਦੇ ਨਾਲ, ਉਹਨਾਂ ਦਾ ਇਹ ਪਹਿਲਾ ਡੈਬਿਊ ਗੀਤ ਹੈ, ਅਤੇ ਨਾਲ ਜਿੱਥੇ ਸਰਬਜੀਤ ਚੀਮਾ ਹੋਰੀ ਇਸ ਗੀਤ ਦੇ ਨਾਲ ਦੋਨਾਂ ਦਾ ਸਬੱਬ ਬਣਿਆ ਕਿ ਇਕੱਠਿਆਂ ਨੇ ਇਹਨੂੰ ਡਿਊਟ ਬਣਾਇਆ ਅਤੇ ਨਾਲ ਡੈਬਿਊ ਹੈ। ਗੁਰਵਰ ਬਹੁਤ ਬਹੁਤ ਸਵਾਗਤ ਤੁਹਾਡਾ ਹਰਜਿੰਦਰ ਗਿੱਲ ਸ਼ੋਅ ਦੇ ਵਿੱਚ। ਹਾਂਜੀ, ਮੇਰੇ ਵੱਲੋਂ ਸਾਰੇ ਰੇਡੀਓ ਹਮਸਫ਼ਰ ਦੇ ਲਿਸਨਰਸ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸੋ ਗੁਰਵਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ, ਸ਼ੁਭਕਾਮਨਾਵਾਂ ਤੁਹਾਡੇ ਇਸ ਟਰੈਕ ਦੇ ਲਈ, ਤੇ ਪੂਰੀ ਕਿੱਕ ਵੱਜਦੀ ਹੈ ਇਸ ਗੀਤ ਚ। ਅੱਛਾ, ਕਿਸ ਤਰ੍ਹਾਂ ਰਿਹਾ ਤੁਹਾਡਾ, ਪਹਿਲਾਂ ਤੁਸੀਂ ਦੱਸੋ ਆਪਣੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਇਸ ਗੀਤ ਦੇ ਬਾਰੇ, ਜੇ ਤੁਹਾਡੇ ਤੋਂ ਗੱਲ ਕਰੀਏ ਵੀ ਕਿੱਥੋਂ ਸ਼ੁਰੂ ਕਰੋਗੇ ਇਸ ਗੀਤ ਬਾਰੇ। ਸੋ ਇਹ ਪ੍ਰੋਜੈਕਟ ਜਿੱਦਾਂ ਡੈਡ ਨੇ ਦੱਸਿਆ, ਕਿਸੇ ਪਲਾਨ ਨਹੀਂ ਕੀਤਾ ਸੀਗਾ ਜੀ, ਸਾਰਾ ਕੁਝ ਸਰਪ੍ਰਾਈਜ਼ ਸੀਗਾ। ਅੱਛਾ। ਇੱਕਦਮ ਮੇਰੀ ਪਲੈਨਿੰਗ ਹੋਈ, ਤੇ ਮੈਂ ਜੇ ਕਹਾਂ ਮੈਂ ਕਦੀ ਥਿੰਕ ਵੀ ਨਹੀਂ ਕੀਤਾ ਸੀਗਾ ਕਿ ਅਸੀਂ ਇਹ ਮੈਂ ਇਸ ਗਾਣੇ ਦੇ ਰੀਮੇਕ ਦੇ ਵਿੱਚ ਆਊਂਗਾ, ਫੀਚਰ ਕਰੂੰਗਾ। ਡੈਡ ਦੇ ਨਾਲ ਕੋਲੈਬੋਰੇਸ਼ਨ ਦਾ ਜ਼ਰੂਰ ਪਲਾਨ ਚਾਹੁੰਦਾ ਹੁੰਦਾ ਸੀਗਾ, ਬਟ ਇਸ ਗਾਣੇ ਤੇ ਹੋ ਗਈ ਉਹ ਵੀ ਪਹਿਲੀ, ਉਹ ਨਹੀਂ ਕਦੀ ਵੀ ਸੋਚਿਆ ਸੀਗਾ। ਸੋ ਮੇਰੇ ਲਈ ਬਹੁਤ ਸਪੈਸ਼ਲ ਆ ਜੀ। ਅੱਛਾ, ਡੈਡ ਨੂੰ ਤੁਸੀਂ ਚਾਰਜ ਕੀਤਾ ਕਿ ਡੈਡ ਨੇ ਤੁਹਾਨੂੰ ਚਾਰਜ ਕੀਤਾ ਫਿਰ ਇਸ ਕੰਮ ਲਈ, ਕੋਲੈਬੋਰੇਸ਼ਨ ਲਈ ਇਹਦੀ? ਠੀਕ ਹੈ। ਅੱਛਾ ਸਰਬਜੀਤ ਭਾਈ, ਜਦੋਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਵੀਡੀਓ ਬਣਾਉਣ ਦੀ ਗੱਲ ਹੋਵੇ,
ਤਾਂ ਇਸ ਵੀਡੀਓ ਦੇ ਵਿੱਚ ਮੈਂ ਦੇਖਦਾ ਸੀ ਥੋੜ੍ਹਾ ਜਿਹਾ ਤੁਹਾਡੇ ਜਿਹੜੇ ਡਰੈਸ ਦੀ ਗੱਲ ਕਰਾਂ ਤਾਂ ਉਹਦੇ 'ਤੇ ਵੀ ਕੁਛ ਕੰਮ ਕੀਤਾ ਗਿਆ ਲੱਗਦਾ ਕਿ ਪਹਿਲਾਂ ਵਾਲੀ ਕੁਛ ਸਿਮਿਲਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਨਹੀਂ ਜਿਹੜੀ ਮੇਰੀ ਡਰੈਸ ਆ ਉਹ ਐਜ ਇਟ ਇਜ਼ ਉਹੀ ਜਰਜ਼ੀ ਆ ਜਿਹੜੀ ਪਹਿਲੇ ਵਿੱਚ ਪਾਈ ਹੋਈ ਉਹੀ ਸੰਭਾਲ ਕੇ ਰੱਖੀ ਹੋਈ ਸੀ ਅੱਛਾ ਮੈਂ ਤਾਂ ਕਿਹਾ ਸੀ ਸ਼ਾਇਦ ਉਦਾਂ ਦੀ ਸਿਮਿਲਰ ਕੋਈ ਬਣਵਾਈ ਗਈ ਦੁਬਾਰਾ ਸਪੈਸ਼ਲ ਨਹੀਂ ਜੀ ਨਹੀਂ ਉਹ ਵਾਲੀ ਸੇਮ ਹੀ ਹੈਗੀ ਆ ਅੱਛਾ ਵੈਰੀ ਗੁੱਡ ਹਾਂਜੀ ਬਾਕੀ ਦੀਆਂ ਜਿਹੜਾ ਗੁਰਵਰ ਦੀਆਂ ਡਿਸਿਜ਼ ਹੈਗੀਆਂ ਮੇਰੇ ਬਾਕੀ ਜਿਹੜੀਆਂ ਹੈਗੀਆਂ ਉਹ ਅਸੀਂ ਗਾਣੇ ਦੇ ਹਿਸਾਬ ਨਾਲ ਜਿਵੇਂ ਦਾ ਗਾਣੇ ਦਾ ਟ੍ਰੀਟਮੈਂਟ ਸੀ ਜੋ ਗਾਣੇ ਦਾ ਫੀਲ ਸੀ ਉਹ ਹਿਸਾਬ ਨਾਲ ਬਣਾਈਆਂ ਗਈਆਂ ਅੱਛਾ ਕਮਾਲ ਕਰਤੀ ਤੁਸੀਂ ਇੰਨੇ 18 ਸਾਲ ਪਹਿਲਾਂ ਦੀ ਤੁਹਾਡੀ ਜਿਹੜੀ ਡਰੈਸ ਹੈ ਉਹੀ ਰੱਖੀ ਹੋਈ ਸੀਗੀ ਸੋ ਸੋਚਿਆ ਹੋਇਆ ਸੀ ਵਰਤਾਂਗੇ ਕਿਤੇ ਨਾ ਜੀ ਨਾ ਵਰਤਾਂ ਦੇ ਐਂਗਲ ਤੋਂ ਨਹੀਂ ਸਮਝੀ ਹੋਈ ਸੀਗੀ ਜੇ ਇੱਕ ਇਮੋਸ਼ਨਲੀ ਹੁੰਦਾ ਜਦੋਂ ਇਹ ਬੱਚੇ ਗੁਰਬਰ ਬਹੁਤ ਛੋਟਾ ਸੀ ਹਾਂਜੀ ਉਦੋਂ ਗਾਣਾ ਇੰਨਾ ਕੁ ਜ਼ਿਆਦਾ ਹਿੱਟ ਹੋ ਗਿਆ ਸੀ ਹਰ ਜਗ੍ਹਾ ਹਰ ਰੇਡੀਓ ਤੇ ਹਰ ਡੀਜੇ ਪਾਰਟੀ ਤੇ ਗਾਣਾ ਵੱਜਦਾ ਸੀ ਤਾਂ ਨਿਆਣਿਆਂ ਨੂੰ ਖੁਸ਼ੀ ਮਿਲਦੀ ਸਾਨੂੰ ਵੀ ਖੁਸ਼ੀ ਮਿਲਦੀ ਸੀ ਹਾਂਜੀ ਉਹ ਫਿਰ ਇੱਕ ਜਰਜ਼ੀ ਜਿਹੜੀ ਇਹ ਰੈਪਰ ਤੇ ਇੱਧਰ ਗਾਣਿਆਂ ਦੇ ਵਿੱਚ ਉਹ ਪਤਾ ਮਤਲਬ ਇਹਨਾਂ ਨੇ ਗੁਰਬਰ ਹੁਣੀ ਸੰਭਾਲ ਕੇ ਰੱਖੀ ਸੀ ਇਮੋਸ਼ਨਲੀ ਵੀ ਅਸੀਂ ਸੰਭਾਲ ਕੇ ਰੱਖਣੀ ਕੀ ਬਾਤ ਹੈ ਐਜ਼ ਅ ਮੈਮਰੀ ਰੱਖਿਆ ਸੀਗਾ ਅੱਛਾ ਦੋ ਮੈਮਰੀ ਦੇਖੋ ਕਿ ਆ ਵਧੀਆ ਗੱਲ ਹੋ ਗਈ ਕਿ 18 ਸਾਲ ਬਾਅਦ ਇਟਸ ਵੈਰੀ ਅਮੇਜ਼ਿੰਗ ਐਂਡ ਬੜਾ ਸਰਪ੍ਰਾਈਜ਼ਿੰਗ ਲੱਗਦਾ ਐਲੀਮੈਂਟ ਕਿ ਆਪਾਂ ਇਸ ਤਰੀਕੇ ਦੇ ਨਾਲ ਨਹੀਂ ਤਾਂ ਬੰਦਾ ਸੋਚਦਾ ਯਾਰ ਡੁਪਲੀਕੇਟ ਬਣਵਾਈਏ ਜਾਂ ਉਦਾਂ ਦੀ ਸਿਮਿਲਰ ਵੀਡੀਓ ਦੇਖ ਕੇ ਕੁਛ ਬਣਵਾਈਏ ਪਰ ਦੈਟਸ ਸੋ ਲੱਕੀ ਕਿ ਉਹ ਸਾਰੀ ਉਹੀ ਦੁਬਾਰਾ ਮਿਲ ਗਈ ਹਾਂਜੀ ਜੀ ਵੈਰੀ ਗੁੱਡ ਅੱਛਾ ਜਿਹੜੀ ਮੈਮਰੀਜ਼ ਦੀ ਗੁਰਬਰ ਤੁਸੀਂ ਜ਼ਿਕਰ ਕੀਤਾ ਕਈ ਵਾਰੀ ਆਪਾਂ ਇਹੀ ਗੱਲ ਕਰਦੇ ਹੁੰਦੇ ਹਾਂ ਕਿ ਜਦੋਂ ਅਸੀਂ ਪ੍ਰੋਫੈਸ਼ਨਲੀ ਤੁਹਾਡੇ ਡੈਡ ਨੇ ਹੁਣ ਇੰਨਾ ਲੰਬਾ ਸਮਾਂ ਆਪਣਾ ਮਿਊਜ਼ਿਕ ਇੰਡਸਟਰੀ ਦੇ ਵਿੱਚ ਹੁਣ ਤੱਕ ਔਰ ਅੱਗੇ ਵੀ ਬਹੁਤ ਸਾਰੇ ਅਜੇ ਜਿਹੜੇ ਪਲਾਨਸ ਨੇ ਉਹ ਲੈ ਕੇ ਤੁਰੇ ਨੇ ਤੁਸੀਂ ਕਦੋਂ ਤੋਂ ਪਲਾਨ ਕਰਨਾ ਸ਼ੁਰੂ ਕਰਤਾ ਸੀ ਕਿ ਤੁਸੀਂ ਵੀ ਇਸ ਫੀਲਡ ਦੇ ਵਿੱਚ ਆਪਣੇ ਆਪ ਨੂੰ ਜ਼ਰੂਰ ਲੈ ਕੇ ਆਉਣਾ ਜਾਂ ਕੋਈ ਨਾ ਕੋਈ ਐਫਰਟ ਕਰਨੇ ਆ ਮੈਂ ਓਬਵੀਅਸਲੀ ਡੈਡ ਮੇਰੇ ਰੋਲ ਮਾਡਲ ਰਹੇ ਨੇ ਜੀ ਹਮੇਸ਼ਾ ਮੈਂ ਛੋਟੇ ਹੁੰਦਾ ਹੀ ਮੇਰਾ ਇੰਟਰਸਟ ਤਾਂ ਜ਼ਰੂਰ ਸੀਗਾ ਇਸ ਲਾਈਨ ਦੇ ਵਿੱਚ ਕਿਉਂਕਿ ਸਾਡੇ ਘਰੇ 24/7 ਮਿਊਜ਼ਿਕ ਚੱਲਦਾ ਸੀਗਾ ਬਟ ਜੇ ਮੈਂ ਜਦੋਂ ਫਾਈਨਲੀ ਥਿੰਕ ਕੀਤਾ ਇਹਦਾ ਉਹ ਜਦੋਂ ਮੇਰੀ ਸਟੱਡੀਜ਼ ਫਿਨਿਸ਼ ਹੋਈ ਹੈ ਜੀ ਆਹ 4-5 ਸਾਲ ਪਹਿਲਾਂ ਉਦੋਂ ਮੈਨੂੰ ਲੱਗਾ ਕਿਉਂਕਿ ਹੁਣ ਮੇਰੇ ਕੋਲ ਮੇਰੀ ਸਕੂਲਿੰਗ ਡਨ ਆ ਤੇ ਜੇ ਮੈਂ ਹੁਣ ਇਹਨੂੰ ਟਰਾਈ ਕਰਨਾ ਚਾਹੁੰਦਾ ਮੇਰੇ ਤੇ ਹਾਰਡ ਵਰਕ ਕਰਦਾ ਜੀ ਸਿੰਗਿੰਗ ਵਾਲੇ ਪਾਸੇ ਵੈਰੀ ਗੁੱਡ ਅੱਛਾ ਜੇ ਮੈਂ ਲਾਈਟਰ ਨੋਟ ਤੇ ਪੁੱਛਾਂ ਕਿ ਸ਼ਾਲ ਡੈਡ ਜਿੰਨੀ ਉੱਚੀ ਲੱਗ ਜਾਂਦੀ ਕਿ ਨਹੀਂ ਇਹਦੇ ਲੋਕਾਂ ਨੇ ਪਸੰਦ ਕੀਤਾ ਔਰ ਉੱਥੇ ਕਰੂ ਨੂੰ ਵੀ ਲੱਗਿਆ ਇਹ ਵੀ ਦੇਖੋ ਅਸੀਂ ਪਲਾਨ ਨਹੀਂ ਸੀ ਕੀਤਾ ਪਹਿਲਾਂ ਵੀਡੀਓ ਡਾਇਰੈਕਟਰ ਦੇ ਨਾਲ ਨਾ ਜੀ ਹਾਂਜੀ ਜਦੋਂ ਉੱਥੇ ਸ਼ੂਟ ਚੱਲਦਾ ਸੀ ਇਹ ਤਾਂ ਕੋਈ ਚਲੋ ਮੇਰੇ ਹੀ ਦਿਮਾਗ ਦੇ ਵਿੱਚ ਆਇਆ ਉਸ ਜਗ੍ਹਾ ਤੇ ਮੈਂ ਜੰਪ ਲਗਾਇਆ ਤੇ ਉਹ ਟੀਮ ਸਾਰੀ ਇੱਕਦਮ ਹੱਕੀ ਬੱਕੀ ਰਹਿ ਗਈ ਵੀ ਹੈ ਉਹਨਾਂ ਨੇ ਉਹ ਕੈਪਚਰ ਕਰ ਲਿਆ ਹਾਲਾਂਕਿ ਉਹਨਾਂ ਨੇ ਜਿਹੜਾ ਪਹਿਲਾਂ ਵਾਲਾ ਰੀਅਲ ਜੰਪ ਲੱਗਾ ਸੀ ਉਦੋਂ ਉਹਨਾਂ ਦਾ ਕੈਮਰੇ ਦਾ ਐਂਗਲ ਕਿਤੇ ਡਿਫਰੈਂਟ ਸੀ ਉਹਨਾਂ ਕੋਲ ਕੈਪਚਰ ਨਹੀਂ ਹੋਇਆ ਅੱਛਾ ਤੇ ਉਹਨਾਂ ਨੂੰ ਚੰਗਾ ਬੜਾ ਲੱਗਿਆ ਤੇ ਉਹਨਾਂ ਨੇ ਕਲੈਪ ਵੀ ਕੀਤੀ ਮਤਲਬ ਕਿ ਉਹਨੇ ਦੁਬਾਰਾ ਮਾਰ ਦੁਬਾਰਾ ਕਈ ਵਾਰੀ ਉਹ ਗੱਲ ਨਹੀਂ ਬਣਦੀ ਹੁੰਦੀ ਬਟ ਇਹ ਸ਼ੂਟ ਦੇ ਵਿੱਚ ਜਿਹੜਾ ਗੁਰਵਰ ਚੀਮਾ ਤੇ ਸਰਬਜੀਤ ਚੀਮਾ ਹੋਰਾਂ ਦਾ ਇਹ ਗੀਤ ਤੁਸੀਂ ਦੇਖ ਸਕਦੇ ਹੋ ਜੇ ਅਜੇ ਤੱਕ ਨਹੀਂ ਦੇਖਿਆ ਤੇ ਸਾਡੇ ਵੱਲੋਂ ਵੀ ਇਹੀ ਰਿਕੁਐਸਟ ਹੋਣੀ ਹੈ ਕਿ ਇਸ ਗੀਤ ਨੂੰ ਤੁਸੀਂ ਪਿਆਰ ਦਿਓ ਤੇ ਗੁਰਵਰ ਚੀਮਾ ਹੋਰਾਂ ਨੂੰ ਵੀ ਉਮੀਦ ਕਰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਹੁਣ ਤੱਕ ਸਰਬਜੀਤ ਚੀਮਾ ਹੋਰਾਂ ਦੀ ਗਾਇਕੀ ਨੂੰ ਉਹਨਾਂ ਦੇ ਸਟਾਈਲ ਨੂੰ ਉਹਨਾਂ ਦੇ ਸੁਭਾਅ ਨੂੰ ਜਿਵੇਂ ਪਸੰਦ ਕਰਦੇ ਰਹੇ ਨੇ ਲੋਕ ਗੁਰਵਰ ਚੀਮਾ ਹੋਰਾਂ ਨੂੰ ਵੀ ਇਸੇ ਤਰੀਕੇ ਦੇ ਨਾਲ ਹੁਣ ਸਪੋਰਟ ਮਿਲੇਗੀ ਚੀਮਾ ਸਾਹਿਬ ਕੁਛ ਹੋਰ ਕਹਿਣਾ ਹੋਵੇ ਤੁਸੀਂ ਜਿਹੜਾ ਕਿ ਗੁਰਵਰ ਚੀਮੇ ਦੇ ਲਈ ਆਪਾਂ ਜੇ ਹੁਣ ਗੱਲ ਕਰਨੀ ਹੈ ਤਾਂ ਅੱਗੇ ਕੀ ਪਲਾਨ ਕਰ ਰਹੇ ਹੋ ਜਾਂ ਫਿਰ ਗੁਰਵਰ ਤੋਂ ਵੀ ਪੁੱਛਾਂਗੇ ਹਾਂਜੀ ਬਿਲਕੁਲ ਜੀ ਅੱਗੇ ਪਲਾਨ ਤੇ ਮੈਂ ਪਹਿਲਾਂ ਦੱਸ ਚੁੱਕਾ ਕਿ ਗੁਰਵਰ ਹੁਣ ਇਹਦੇ ਤੁਹਾਡੇ ਆਪਣੇ ਸ਼ਹਿਰ ਹੀ ਆ ਰਿਹਾ ਜੀ 17-18 ਤਰੀਕ ਨੂੰ ਗਾਣੇ ਹੋਰ ਸ਼ੂਟਿੰਗ ਹੈ ਜੀ ਹਾਂਜੀ ਗੁਰਵਰ ਦਾ ਇੱਕ ਸੋਲੋ ਟਰੈਕ ਹੈ ਕਿ ਇਹਨਾਂ ਦੋਨਾਂ ਦਾ ਗੁਰਵਰ ਦਾ ਛੋਟਾ ਸਾਡਾ ਸੁਖਮਨ ਹੈ ਇਹਨਾਂ ਦੋਨਾਂ ਦਾ ਇੱਕ ਡੋਇਟ ਹੈ ਉਹ ਵੀ ਇੱਥੇ ਇਹਨਾਂ ਨੇ ਸ਼ੂਟ ਕਰਨਾ ਜੀ ਤੇ ਉਹ ਹੈਗਾ ਜੀ ਪਲਾਨ ਦੇ ਵਿੱਚ ਤੇ ਹੋਰ ਵੀ ਗਾਣੇ ਚੱਲੀ ਜਾਂਦੇ ਬਸ ਮੈਂ ਸਭ ਨੂੰ ਇਹੀ ਕਹਿਣਾ ਚਾਹੂੰਗਾ ਕਿ ਜਿਵੇਂ ਤੁਸੀਂ ਮੈਨੂੰ ਇੰਨੇ ਸਾਲਾਂ ਤੋਂ ਆਪਣੇ ਦਿਲ ਦੇ ਵਿੱਚ ਵਸਾਇਆ ਬਹੁਤ ਸਾਰੀ ਮੁਹੱਬਤ ਤੁਸੀਂ ਦਿੱਤੀ ਆ ਆਸ਼ੀਰਵਾਦ ਹੱਥ ਰੱਖਿਆ ਮੇਰੇ ਸਿਰ ਤੇ ਉਸੇ ਤਰ੍ਹਾਂ ਹੀ ਆਸ ਲੈ ਕੇ ਅਸੀਂ ਗੁਰਬਰ ਹੁਣਾਂ ਨੂੰ ਇਸ ਲਾਈਨ ਦੇ ਵਿੱਚ ਲੈ ਕੇ ਆ ਰਹੇ ਹਾਂ ਤੇ ਤੁਹਾਡਾ ਪਿਆਰ ਚਾਹੀਦਾ ਔਰ ਜੋ ਇਹਨਾਂ ਦਾ ਫਰਜ਼ ਬਣਦਾ ਗੁਰਬਰ ਦਾ ਫਰਜ਼ ਬਣਦਾ ਆ ਵੀ ਮਿਹਨਤ ਕਰਨੀ ਰਿਆਜ਼ ਕਰਨਾ ਉਹ ਇਹਨਾਂ ਦੀ ਜ਼ਿੰਮੇਵਾਰੀ ਆ ਇਹ ਕਰ ਵੀ ਰਹੇ ਆ ਔਰ ਕਰਨਗੇ ਵੀ ਔਰ ਤੁਸੀਂ ਆਪਣਾ ਜਿਹੜਾ ਆਸ਼ੀਰਵਾਦ ਦਾ ਹੱਥ ਆ ਉਹ ਮੇਰੇ ਵਾਂਗ ਇਹਨਾਂ ਦੇ ਸਿਰ ਤੇ ਬਣਾ ਕੇ ਰੱਖਣਾ ਤੇ ਰਿਆਜ਼ ਦਾ ਚੰਗੇ ਮੈਟਰ ਦਾ ਚੰਗੀ ਗਾਇਕੀ ਦਾ ਜਿਹੜੀ ਜ਼ਿੰਮੇਵਾਰੀ ਆ ਉਹ ਇਹਨਾਂ ਦੀ ਬਣਦੀ ਹੈ ਜੀ
ਸੋ ਗੁਰਵਰ ਤੁਸੀਂ ਕੀ ਕਹੋਗੇ ਜੋ ਤੁਹਾਡੇ ਡੈਡ ਨੇ ਗੱਲ ਕੀਤੀ ਹੈ ਇਹਨੂੰ ਅੱਗੇ ਤੋਰਨਾ ਹੋਵੇ ਤੁਸੀਂ? ਹਾਂਜੀ ਬਸ ਇਹ ਪ੍ਰੋਜੈਕਟ ਮੇਰੇ ਲਈ ਬਹੁਤ ਸਪੈਸ਼ਲ ਸੀਗਾ ਜੀ, ਹੁਣ ਇਹਨੂੰ ਅਸੀਂ ਫੋਲੋ ਅਪ ਕਰਾਂਗੇ, ਹੋਰ ਕਾਫੀ ਹਾਰਡ ਵਰਕ ਕਰ ਰਹੇ ਹਾਂ ਹੋਰ ਪ੍ਰੋਜੈਕਟਸ ਤੇ, ਤੇ ਜਲਦੀ ਉਹ ਰਿਲੀਜ਼ ਹੋਣਗੇ ਤੇ ਮੈਂ ਇਹੀ ਹੋਪ ਕਰ ਸਕਦਾ ਕਿ ਆਡੀਅੰਸ ਮੈਨੂੰ ਐਕਸਪੈਕਟ ਕਰੂਗੀ ਜੀ, ਐਕਸੈਪਟ ਕਰੂਗੀ ਜੀ ਤੇ ਅਪਰੀਸ਼ੀਏਟ ਵੀ ਕਰੂਗੀ। ਵੈਰੀ ਗੁੱਡ ਗੁਰਵਰ, ਬਹੁਤ ਮਿਹਰਬਾਨੀ, ਥੈਂਕ ਯੂ ਸੋ ਮਚ ਐਂਡ ਆਲ ਦ ਵੈਰੀ ਬੈਸਟ ਵਿਸ਼ਿਜ਼ ਤੁਹਾਡੇ ਲਈ, ਤੁਹਾਡੇ ਆਉਣ ਵਾਲੇ ਪ੍ਰੋਜੈਕਟਸ ਲਈ, ਇਸ ਗੀਤ ਲਈ ਵੀ ਆਫਕੋਰਸ, ਅਤੇ ਜਿਸ ਤਰ੍ਹਾਂ ਦੀ ਤੁਹਾਡੇ ਡੈਡ ਨੇ ਆਪਣੀ ਇੱਕ ਅਲੱਗ ਇਮੇਜ ਬਣਾਈ ਹੋਈ ਹੈ, ਅਸੀਂ ਇਹੀ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਪੰਜਾਬੀਆਂ ਦੇ ਵਿੱਚ ਆਪਣਾ ਇੱਕ ਵੱਖਰਾ ਮੁਕਾਮ ਹਾਸਲ ਕਰੋ। ਬਹੁਤ ਮਿਹਰਬਾਨੀ, ਥੈਂਕ ਯੂ ਸੋ ਮਚ ਜੀ, ਥੈਂਕ ਯੂ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਰਜਿੰਦਰ ਜੀ, ਥੈਂਕ ਯੂ, ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਚੀਮਾ ਸਾਹਿਬ, ਥੈਂਕ ਯੂ ਜੀ ਦੋਨਾਂ ਜਣਿਆਂ ਦਾ, ਧੰਨਵਾਦ ਜੀ। ਸੋ ਦੋਸਤੋ, ਇਹ ਸਨ ਸਰਬਜੀਤ ਚੀਮਾ ਹੋਰੀ ਅਤੇ ਗੁਰਵਰ ਚੀਮਾ, ਇਹਨਾਂ ਦਾ ਇਹ ਨਵਾਂ ਗੀਤ ਰਾਰਾ ਰੀਰੀ ਰਾਰਾ, ਤੁਸੀਂ ਰੀਲੋਡਡ ਇਹਨੂੰ ਜ਼ਰੂਰ ਸੁਣਨਾ ਯੂਟਿਊਬ ਚੈਨਲ 'ਤੇ ਜਾ ਕੇ, ਗੁਰਵਰ ਚੀਮਾ ਜਾਂ ਸਰਬਜੀਤ ਚੀਮਾ ਤੁਸੀਂ ਕੁਛ ਵੀ ਨਾਲ ਸਰਚ ਕਰੋਗੇ ਤਾਂ ਬੜੀ ਆਸਾਨੀ ਦੇ ਨਾਲ, ਅਜੇ 6 ਸਪਟੰਬਰ ਨੂੰ ਇਹ ਗੀਤ ਰਿਲੀਜ਼ ਹੋਇਆ ਅਤੇ ਤੁਸੀਂ ਇਹਨੂੰ ਜ਼ਰੂਰ ਇੱਕ ਵਾਰ ਦੇਖਣਾ ਯੂਟਿਊਬ। For all the latest updates, please subscribe G Media Group and press the bell icon.